हाँ जी की कर रही दोबारा कर पुट्टू एक जान ही नहीं हैगी मैं कह दे चु बस। हाँ जी सत श्री अकाल, स्वागत है थोड़ा अपने के नवे ब्लॉग च। तो एक दिन पहला ना ब्लॉग है, असी फतेहगढ़ साहब जाना कल नू, तो यह क्लिप मैं मूहे ऐड कर दूंगा। ठीक है चलो हूँ आप कल सवेरे मिलते हैं पूरे रेडी होके। ठीक है जी, ठीक है जी। किन्ने निकलना सवेरे ये दस दो पहले एक बारी। सवेरे अपना टारगेट ता अपना सवेरे 6-7 बजे दा, बाकी थोड़े ते डिपेंड है ना जिन्ने बजे उतरोगे। टारगेट ही हुंदा साडा 6-7 दा टारगेट ता टारगेट तक ही रहंदा ओ, ठीक है रियलिटी नहीं बणदा। ते देखो अपने गड्डी च कुत्ता भी हो गया एक, देखी रंग ते ओदे वरगे ना। हां बाबा जी दी फोटो जरूरी हुंदी हर गड्डी च। ठीक है ते चल बाल ना होकर खराब हो जाए। मम्मा क्यों हाथ ना मेरा हाथ फेर दिया जरा सगीला फड़ फड़ खिसक के अगे नी आगे जान चल रही। चलो मिलते कल सवेरे इसी गड्डी इसी जगह इसे टाइम टाइम कितना हो गया चोरी चोरी देख रहे। अच्छा तैयार हो रेडी पूरे? चल आप चले फतेहगढ़ साहब मत्था टेकन, क्योंकि अज तरीक कितनी है 14 तरीक अज, उस तो बाद हौली हौली भीड़ ज़्यादा बढ़ जाऊगी, फिर मैं चल पहला मत्था टेक करने आप। चल आखिरी गड्डी मैं लगता मम्मी तुहानू कुछ ज़्यादा ही नहीं प्यार हो गया इहदे नाल, जान तो पहला तुसी इहनू देख के जाना हुंदा। जय जमनी पलाड़ा तुसी आता तुसी आप भी होए जी बने फिरदे वंज की है कपूरी की है पकूरी मैं भी दिखा दो मम्मा कैसे जी लग रही हैं। मैं भी तू भी पौधे देखना मैनू एक गल दसो, सारे जिन्हें भी देख रहे ने मैनू कोई मतलब मैनू नहीं मतलब घर दा कोई टिप दो भी तुसी अगे कितें जाना होवे ते 8 बजे रेडी होने लगते हो तो 9 बजे रेडी हो जाते होने किवें दसो, क्योंकि ये नहीं होंगे। हाँ जी क्यों नहीं होंगे जनाब? क्योंकि कुड़ियां हमेशा टाइम लगती हैं, मैं बरात भी अपने वर्गी हो जा रही 12 बजे जा रही हूँ, तुसी दो बरात लंगी ने अपने वांगू। साड़ी बरात भी लेट हो गई थी और तो वास्ते लेट गई और बरात भी लेट हो गई थी। और की कह रहा सी मैं, मम्मी मैनू गल कहंदे जिम ना जाई, क्यों मां कहंदे साजरे जाना आपां मैं 5 बजे जाना है ना, फिर भी साजरे चलांगे। ठीक है मैं पता सी 12:22 हो गए असी हले पटियाले च हां, दसो दो जवाब मूहली सीट ते बैठे ये जवाब दो। मम्मा तो हाँ लेट हो गए मेरे ते एग्जाम सुट दिंदे ने लेट ने नहीं गए बिल्ले बिल्ले। हाँ जी गाइज अज मैं थोड़ा सारा मामा अर्थ हनी मलाई कोल्ड क्रीम बारे दसना चाहना, जिम्मे कि पता है सर्दियां आ गई ने जिस विच अपनी स्किन ड्राई ते डल रहन लग जाती है, इसलिए अपन अपनी स्किन मॉइस्चराइज रखना पैंता है जिस विच अपनी हेल्प कर देने हनी एंड मलाई।
ਇਹ ਆਪਣੀ ਸਕਿਨ ਨੂੰ ਡੀਪਲੀ ਮੋਇਸਚਰਾਈਜ਼ ਕਰਦੇ ਨੇ ਬਟ ਹਨੀਮਲਾਈ ਡੀ ਆਈ ਵਾਈ ਇਜ਼ ਨੋ ਈਜ਼ੀ ਆਰਡਰ ਕਿਉਂਕਿ ਇਸ ਵਿੱਚ ਬਹੁਤ ਟਾਈਮ ਲੱਗਦਾ ਬਟ ਇਸ ਵਿੰਟਰ ਤੁਸੀਂ ਇੰਜੋਏ ਕਰ ਸਕਦੇ ਹੋ ਬਿਨਾਂ ਕਿਸੇ ਮੈਸ ਤੋਂ ਮਾਮਾਅਰਥ ਦੀ ਹਨੀਮਲਾਈ ਕੋਲਡ ਕਰੀਮ ਨਾਲ ਇਸ ਦੇ ਮੇਨ ਇੰਗਰੀਡੀਐਂਟਸ ਨੇ ਹਨੀ ਐਂਡ ਮਲਾਈ ਜੋ ਕਿ ਆਪਣੀ ਸਕਿਨ ਨੂੰ ਡੀਪਲੀ ਮੋਇਸਚਰਾਈਜ਼ ਕਰਦੇ ਨੇ ਤੇ ਗਲੋ ਪ੍ਰੋਵਾਈਡ ਕਰਦੇ ਨੇ ਐਂਡ ਇਹ ਬਹੁਤ ਲਾਈਟ ਵੇਟ ਹੈ ਤੁਸੀਂ ਇਹਨੂੰ ਰੋਜ਼ ਯੂਜ਼ ਕਰ ਸਕਦੇ ਹੋ ਬਿਕੋਜ਼ ਇਟ ਇਜ਼ ਫ੍ਰੀ ਫਰੋਮ ਹਾਰਮਫੁਲ ਕੈਮੀਕਲਸ ਐਂਡ ਟੌਕਸਿਨਸ ਔਰ ਇਹਦੀ ਫ੍ਰੈਗਰੈਂਸ ਉਹਦਾ ਬਹੁਤ ਹੀ ਘੈਂਟ ਆ ਮਾਮਾਅਰਥ ਨੇ ਇੱਕ ਪਲਾਂਟ ਗੁਡਨੈਸ ਇਨੀਸ਼ੀਏਟਿਵ ਸ਼ੁਰੂ ਕੀਤਾ ਜਿਸ 'ਚ ਉਹਨਾਂ ਨੇ 1 million ਟ੍ਰੀਸ ਪਲਾਂਟ ਕਰਨ ਦਾ ਪਲਾਨ ਕੀਤਾ ਸੀ ਔਰ ਜਿਵੇਂ ਕਿ ਤੁਹਾਨੂੰ ਪਤਾ ਮਾਮਾਅਰਥ ਇੱਕ ਇਨਵਾਇਰਮੈਂਟ ਫ੍ਰੈਂਡਲੀ ਬ੍ਰਾਂਡ ਹੈ ਇਹ ਹਰ ਮੰਥ 240 ਐਮਟੀ ਪਲਾਸਟਿਕ ਰੀਸਾਈਕਲ ਕਰਦੇ ਨੇ ਲਿਖਿਆ ਮੈਂ ਵੀਡੀਓ ਡਿਸਕ੍ਰਿਪਸ਼ਨ ਦਿੱਤਾ ਹੋਇਆ ਤੁਸੀਂ ਅਗਰ ਇਸ ਪ੍ਰੋਡਕਟਸ ਨੂੰ ਬਾਏ ਕਰ ਸਕਦੇ ਹੋ ਤੇ ਮੇਰਾ ਕੂਪਨ ਕੋਡ ਬਾਵਨ 2022 ਯੂਜ਼ ਕਰਕੇ ਤੁਸੀਂ ਐਕਸਟਰਾ ਡਿਸਕਾਊਂਟ ਵੀ ਲੈ ਸਕਦੇ ਹੋ ਤੇ ਇਹਨਾਂ ਦੇ ਐਪ ਨੂੰ ਡਾਊਨਲੋਡ ਕਰਕੇ ਤੁਸੀਂ ਇਹਨਾਂ ਦੇ ਹੋਰ ਪ੍ਰੋਡਕਟਸ ਵੀ ਚੈੱਕ ਕਰ ਸਕਦੇ ਹੋ ਇਹ ਪ੍ਰੋਡਕਟਸ ਤੁਹਾਨੂੰ ਮਾਮਾਅਰਥ ਦੀ ਵੈਬਸਾਈਟ ਐਂਡ ਐਪ ਤੋਂ ਇਲਾਵਾ ਐਮਾਜ਼ਾਨ ਨਾਈਕਾ ਫਲਿੱਪਕਾਰਟ ਤੇ ਪਰਪਲ ਤੇ ਵੀ ਅਵੇਲੇਬਲ ਮਿਲਣਗੇ ਸੋ ਮੇਕ ਸ਼ੋਰ ਟੂ ਚੈੱਕ ਦਮ ਆਊਟ ਬਿੱਲੇ ਲੇਟ ਤੂੰ ਕਰਾਇਆ ਬਿੱਲੇ ਬੇਟਾ ਤੈਨੇ ਲੇਟ ਕਰਾਇਆ ਬੇਟਾ ਜੀ ਤੈਨੇ ਲੇਟ ਕਰਾਇਆ ਬੇਟਾ ਜੀ ਕਿੰਨਾ ਅਜੀਬ ਲੱਗਦਾ ਮੰਮੀ ਨੇ ਬੇਟਾ ਜੀ ਬੋਲਿਓ ਦੁਬਾਰਾ ਬੋਲਿਓ ਬੇਟਾ ਜੀ ਤੈਨੇ ਲੇਟ ਕਰਾਇਆ ਤੇ ਕੀ ਜਾਣਾ ਗਾ ਕਾ ਕੀ ਪਲਾਨ ਹੈ ਜਾਣਾ ਆਪਾਂ ਨੇ ਪਹਿਲਾਂ ਤਾਂ ਆਪਾਂ ਨੇ ਸਾਹਿਬਜ਼ਾਦੇ ਦੇ ਉੱਤੇ ਜਾਣਾ ਗਾ ਜਿਹੜਾ ਮੇਨ ਗੁਰੂ ਘਰ ਹੈ ਫਤਿਹਗੜ੍ਹ ਸਾਹਿਬ ਤੁਸੀਂ ਗਏ ਹੋ ਅੱਜ ਤੱਕ ਅਜੇ ਤਾਂ ਗਈਆਂ ਪਿਛਲੀ 2 ਵਾਰ ਗਏ ਆਪਾਂ ਇਹ ਤਾਂ ਅੱਛਾ ਹਾਂ ਅੱਜ ਗਏ ਤਾਂ ਹੈਗੇ ਆਪਾਂ ਯਾਰ ਤੇ ਬਾਕੀ ਆਪਾਂ ਜਿੱਥੇ ਮਾਤਾ ਗੁਜਰੀ ਜੀ ਦਾ ਹੋਤੀ ਉੱਥੇ ਵੀ ਜਾਵਾਂਗੇ ਕਿਉਂਕਿ ਸਾਰਿਆਂ ਨੂੰ ਜਾਣਾ ਚਾਹੀਦਾ ਹੈ ਨਾ ਆਪਣੇ ਵਾਸਤੇ ਇੰਨਾ ਕੁਝ ਕਰਕੇ ਵਿਚਾਰੇ ਇੰਨੇ ਸਹੀਦੀਆਂ ਪਾ ਕੇ ਸਾਰਾ ਪਰਿਵਾਰ ਵਾਰ ਗਏ ਸਾਰਿਆਂ ਨੂੰ ਜਾਣਾ ਚਾਹੀਦਾ ਉੱਥੇ ਇੱਕ ਵਾਰ ਜ਼ਰੂਰ ਮੱਥਾ ਟੇਕਣਾ ਚਾਹੀਦਾ ਸੀਸ ਝੁਕਾ ਕੇ ਆਓ ਸਾਰੇ ਜਣੇ ਜਾਓ ਮੰਮੀ ਸਾਰੇ ਗੁਰਦੁਆਰੇ ਯਾਦ ਨਹੀਂ ਮੰਮੀ ਨੂੰ ਚੰਗੀ ਤਰ੍ਹਾਂ ਹੈਨਾ ਹੋਰ ਮਤਲਬ ਗਏ ਹੋ ਸਾਰੇ ਕਿਤੇ ਨੇ ਪਰ ਟਾਈਮ ਹੋ ਗਿਆ ਤਾਂ ਆਰਾਮ ਨਾਲ ਦੇਖਾਂਗੇ ਸਾਰੇ ਵੀ ਕਿੱਥੇ ਕਿੱਥੇ ਕੀ ਕੀ ਹੋਇਆ ਸੀ ਹੈਨਾ ਹਿਸਟਰੀ ਵਗੈਰਾ ਵੀ ਪੜ ਲਾਂਗੇ ਉੱਥੇ ਬੈਠ ਕੇ ਯਾਰ ਦੇਖੀ ਲੈਣ ਦੇਖੋ ਤੁਸੀਂ ਉਹ ਦੇਖੋ ਪਹੁੰਚ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ ਪੈਦਲ ਆ ਜਾਵਾਂਗੇ ਬਾਕੀ ਤਾਂ ਦੇਖ ਲਾਂਗੇ ਜੇ ਨੇੜੇ ਹੋਇਆ ਨੇੜੇ ਨੇ ਬਹੁਤ ਸਾਰੇ ਨਹੀਂ ਪੈਦਲ ਤਾਂ ਨਹੀਂ ਆਉਣਾ ਫਿਰ ਵੀ ਕੀ ਗੱਲ ਸਾਹ ਲੈ ਰਹੀਆਂ ਤੇਜ਼ ਤੇਜ਼ ਸਾਹ ਲੈ ਰਹੀਆਂ ਕੀ ਚੱਕਰ ਹੈ ਦੱਸ ਗੋਦਰਾ ਕਿੰਨ ਸੋਹਣਾ ਲੱਗ ਰਿਹਾ ਉਹ ਹੈਨਾ ਬਾਹਰਲੇ ਦੇਸ਼ ਆ ਗਏ ਉਹਨੇ ਆਪਾਂ ਲਓ ਜੀ ਬੈਲਟ ਤਾਰ ਦਿੱਤੀ ਪ੍ਰੀਤ ਨੇ ਚਲਾਨ ਕੱਟੋ ਇਹਦਾ ਜਗ੍ਹਾ ਬਹੁਤ ਪਈ ਹੈ ਜਗ੍ਹਾ ਬਹੁਤ ਪਈ ਹੈ ਪਰ ਇੱਧਰ ਵੀ ਜਗ੍ਹਾ ਹੈਗੀ ਹੈ ਵੈਸੇ ਪਰ ਇੱਧਰ ਲਾ ਨਹੀਂ ਰਿਹਾ ਕੋਈ ਪਤਾ ਨਹੀਂ ਕਿਉਂ ਸਾਨੂੰ ਤਾਂ ਜਗ੍ਹਾ ਮਿਲ ਗਈ ਸੀ ਉਰੇ ਚਲੋ ਪਰ ਮਾਲ ਬਣ ਲਈਏ ਅੰਦਰ ਚੱਲ ਜੀਏ ਫਿਰ ਬਣਾਉਂਦੇ ਸ਼ਾਈਨ ਪੈ ਰਹੀ ਹੈ ਨਾ ਪੂਰੀ ਆ
ਲਿਫਾਫਾ ਤਾਂ ਮਿਲਿਆ ਨਹੀਂ, ਅਸੀਂ ਮੱਥਾ ਟੇਕ ਲਿਆ ਜੀ। ਕਿਉਂ ਗਿਆ? ਟਾਂਸ ਲਾਣ ਲੱਗੀ ਗਰਮ ਗਰਮ। ਅਜੇ ਹੱਥ ਲੱਗੇ ਦੇਖਿਆ ਸੀਟ ਨੂੰ, ਸੀਟ ਨੂੰ ਹੱਥ ਲੱਗੇ ਦੇਖਿਆ। ਠੀਕ ਹੈ, ਲੈ ਫੜ ਲਾ ਯਾਰ। ਕੀ ਹੋ ਗਿਆ? ਇਹਨੂੰ ਲਾ ਦੇ ਨਹੀਂ, ਫੜ ਦੇ ਦੇ ਤੇ ਚਲੋ ਮੱਥਾ ਟੇਕ ਲਿਆ ਆਪਾਂ। ਤੇਰਾ ਮੁੰਡਾ ਦਾ ਵੇ ਪੁੱਤ, ਸੰਗਤ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਸੰਗਤ ਸੀਗੀ। ਮਤਲਬ ਇੰਨੀ ਐਕਸਪੈਕਟਡ ਨਹੀਂ ਜਿੰਨੀ ਹੈਗੀ ਸੀ, ਐਕਸਪੈਕਟਡ ਸੀ ਪਰ ਐਵੇਂ ਨਹੀਂ ਪਤਾ ਸੀ। ਮਤਲਬ ਇਸ ਦਿਨ ਅਸੀਂ ਪਹਿਲੀ ਵਾਰ ਆਏ ਹਾਂ, ਹੈ ਨਾ, ਸਟਾਰਟਿੰਗ 'ਚ ਪਹਿਲੀ ਵਾਰ ਆਇਆ ਅਸੀਂ, ਬਾਅਦ 'ਚ ਆਇਆ ਹੋਇਆ ਮੈਂ, ਪਰ ਹੁਣ ਮੈਂ ਪਹਿਲੀ ਵਾਰ ਆਇਆ। ਹਲੇ ਭੀੜ ਬਹੁਤ ਜ਼ਿਆਦਾ ਆ ਨਾ, ਉਦੋਂ ਕੀ ਹਾਲ ਹੋਊਗਾ ਫਿਰ ਦੁਨੀਆ ਦਾ। ਤੇ ਲੰਗਰ ਵੀ ਤਰ੍ਹਾਂ ਤਰ੍ਹਾਂ ਦੇ ਸੀ ਅੰਦਰ, ਤੇ ਮੱਥਾ ਬਹੁਤ ਸੋਹਣਾ ਟਿੱਕ ਗਿਆ, ਆਰਾਮ ਨਾਲ ਟਿੱਕ ਗਿਆ, ਸ਼ਾਂਤੀ ਨਾਲ। ਭੀੜ ਜਿੰਨੀ ਹੈਗੀ ਆ ਵਧੀਆ ਮੈਨੇਜ ਕਰ ਰਹੇ ਨੇ ਅੰਦਰ ਜੋ ਵੀ ਨੇ, ਤੇ ਕਾਫੀ ਜਣੇ ਆਪਾਂ ਨੂੰ ਮਿਲੇ ਸੀ ਅੰਦਰ। ਮੈਂ ਸੁਣਿਆ ਵੀ ਕੋਈ ਬੋਲ ਰਿਹਾ ਸੀ ਇਹ ਬਵਨ ਹੈ, ਪ੍ਰੀਤ ਹੈ, ਵਲੌਗ ਬਣਾਉਂਦੇ ਨੇ ਇਹ, ਹੈ ਨਾ। ਜਿਹਨਾਂ ਨੂੰ ਮਿਲੇ ਠੀਕ ਹੈ, ਪਰ ਜਿਹਨਾਂ ਨੂੰ ਨਹੀਂ ਮਿਲ ਸਕਿਆ ਉਹਨਾਂ ਨੂੰ ਸੋਰੀ, ਕਿਉਂਕਿ ਆਪਾਂ ਆਏ ਐਸੀ ਜਗ੍ਹਾ 'ਤੇ ਸੀਗੇ ਜਿੱਥੇ ਨਹੀਂ ਮਿਲ ਸਕਦੇ ਸੀਗੇ, ਹੈ ਨਾ। ਚੰਗਾ ਨਹੀਂ ਲੱਗਦਾ ਐਵੇਂ, ਚਲੀਏ ਸਾਰੇ ਜਣੇ ਹੁਣ, ਫਿਰ ਹੋਰ ਵਧੀਆ ਸਪੋਰਟ ਕਰਿਆ ਕਰੋ, ਜੇ ਤੁਹਾਨੂੰ ਹੋਰ ਵਾਰ ਵਾਰ ਮਿਲਾਂਗੇ ਅਸੀਂ, ਵਾਰ ਵਾਰ ਮਿਲਾਂਗੇ। ਅਤੇ 1,00,000 ਸਬਸਕ੍ਰਾਈਬਰ ਕਰੋ ਛੇਤੀ ਛੇਤੀ, ਮੀਟਅਪ ਰੱਖਾਂਗੇ। ਤੁਸੀਂ 1,00,000 ਕਰੋਗੇ ਤਾਂ ਮੀਟਅਪ ਰੱਖਿਆ ਜਾਊਗਾ, ਅਗਰ ਨਹੀਂ ਕਰੋਗੇ ਤਾਂ ਨਹੀਂ ਰੱਖਿਆ ਜਾਊਗਾ, ਕਿਉਂ? ਠੀਕ ਹੈ ਨਾ, ਬੋਲਦੀ ਨਹੀਂ ਕੁੜੀ। ਹਾਂ ਜਮਾ ਠੀਕ ਹੈ, ਇੱਟ ਵਰਗਾ ਫਿਰ ਮੈਨੂੰ ਧੁੰਦ ਲੱਗਦਾ ਕੈਮਰਾ। ਚਲੋ ਫਿਲਹਾਲ ਪਹੁੰਚ ਗਏ ਆਪਾਂ ਦੂਜਾ ਮਤਲਬ ਅਲੱਗ ਗੁਰਦੁਆਰਾ, ਜੋਤੀ ਸਰੂਪ ਸਾਹਿਬ, ਜੋਤੀ ਸਰੂਪ ਸ੍ਰੀ ਗੁਰਦੁਆਰਾ, ਮੈਂ ਪੜਾ ਦਿੰਦਾ ਹੁਣ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਲੱਭਿਆ ਤੁਹਾਨੂੰ ਥੋੜਾ ਜਿਹਾ ਔਖਾ, ਕਿਉਂਕਿ ਗੂਗਲ ਨੇ ਨਾ ਗਲਤ ਰਾਹ ਪਾਤਾ, ਫਤਿਹਗੜ੍ਹ ਸਾਹਿਬ ਦੀ ਗਲੀਆਂ ਦਿਖਾਉਣ ਦਾ ਠੇਕਾ ਲੈ ਲਿਆ ਸੀਗਾ। ਅਸੀਂ ਗਲੀਆਂ ਵੀ ਦੇਖ ਕੇ ਆਏ ਹਾਂ, ਵੈਸੇ ਰੋਡ ਤੋਂ ਰੋਡ ਬਸ ਉਧਰੋਂ ਆ ਕੇ ਨਾ ਉਰੇ ਤੱਕ ਸਟ੍ਰੇਟ ਆਉਣਾ ਸੀ, ਉਧਰੋਂ ਇਹਨੇ ਗਲੀ 'ਚ ਮੋੜਤਾ ਐਵੇਂ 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 ਐਵੇਂ, ਕਹਿੰਦਾ ਮੈਂ ਤੁਹਾਨੂੰ ਐਵੇਂ ਲੈ ਕੇ ਕਲੋਨੀ ਦੇ ਉੱਪਰ ਦੀ ਛਲਾਂਗ ਮਰਾ ਕੇ ਸਿੱਧਾ ਗੁਰਦੁਆਰੇ 'ਚ ਆਉਂਗਾ, ਤਾਂ ਲੈ ਗਿਆ ਸੀ ਗੂਗਲ ਤਾਂ ਉਧਰ। ਗਲੀ ਵੀ ਬੰਦ ਸੀ ਇੱਕ ਜਿੱਥੇ ਲੈ ਗਿਆ ਸੀ ਇਹ। ਚਲੀਏ ਅੰਦਰ, ਸ਼ੁਕਰਾ ਤਾਂ ਮਿਸਤਰੀਆਂ ਨੇ ਹਵਾ ਦੱਸਤਾ, ਨਹੀਂ ਤਾਂ ਆਪਾਂ ਪੁੱਠੇ ਪਾਸੇ ਹੀ ਪਾ ਦਿੱਤੇ ਨੇ। ਪੁੱਛ ਅਸੀਂ ਗੂਗਲ ਤੋਂ ਥੋੜਾ ਸਾਈਡ ਹਟ ਕੇ ਪੁੱਛ ਵੀ ਲਿਆ ਸੀ, ਮਿਸਤਰੀ ਲੱਗੇ ਹੋਏ ਸੀ ਕਿਸੇ ਦੇ। ਕਿਹਨੇ ਪੁੱਛਿਆ ਸੀ ਇਹ ਤਾਂ ਦੱਸੋ? ਪ੍ਰੀਤ ਨੇ। ਮੈਡਲ ਮੇਰੇ ਪਾਓ ਪਹਿਲਾਂ। ਸਭ ਤੋਂ ਪਹਿਲਾਂ ਮੈਡਲ ਪ੍ਰੀਤ ਦੇ, ਪ੍ਰੀਤ ਨੇ ਪੁੱਛਿਆ ਸੀ। ਠੀਕ ਖੁਸ਼ ਹੈਪੀ? ਭਾਈ ਹੈਪੀ। ਚਲੋ ਮੱਥਾ ਟੇਕ ਦੇਣਾ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਪ੍ਰੀਤ ਕਹਿ ਰਹੀ ਹੈ ਵੀ ਠੇਕਾ ਮੂਹਰੇ ਆ ਗਿਆ, ਕਿਸੇ ਢਾਬੇ ਤੇ ਰੋਕ ਕੇ ਅਸੀਂ ਦੁੱਧ ਪੀਣਾ, ਦੁੱਧ ਬੱਤੀ ਦੁੱਧ ਬੱਤੀ। ਮੰਮਾ ਕਹਿੰਦੇ ਘਰੇ ਜਾ ਕੇ ਬਣਾ ਲਾਂਗੇ, ਫਿਰ ਮੈਂ ਮੰਮੀ ਨੂੰ ਕਹਾਂ ਫਿਰ ਤੁਸੀਂ ਬਣਾ ਕੇ ਪਿਲਾਓਗੇ, ਮੈਂ ਤਾਂ ਪਿਲਾਣਾ ਨਹੀਂ, ਮੈਂ ਕਿਹਾ ਮੇਰੇ ਤਾਂ ਪੀਣ ਨੂੰ ਜੀ ਕਰ ਰਿਹਾ, ਆਪਦਾ ਦੁੱਧ ਵੀ ਬਣਾ ਕੇ ਪੀਣ ਨੂੰ ਜੀ ਨਹੀਂ ਕਰ ਰਿਹਾ। ਮੈਂ ਬਣਾ ਦੂੰ, ਮੈਂ ਬਣਾ ਦੂੰਗੀ ਆ ਕੇ ਦੁੱਧ ਚ ਬੱਤੀ। ਹਾਂ ਮੈਂ ਬਣਾ ਦੂੰਗਾ ਯਾਰ। ਆਹ ਫਿਰ ਤਾਂ ਅੱਜ ਹੀ ਪੀ ਲਈ, ਸਵੇਰੇ ਮਿਲੂਗੀ ਫਿਰ ਤਾਂ। ਮੈਨੂੰ ਆਉਂਦੀ ਆ ਪਤਾ, ਜ਼ੋਮੈਟੋ ਚੱਲ ਰਿਹਾ ਨਾ ਬਾ, ਠੀਕ ਆ, ਜ਼ੋਮੈਟੋ ਚਾਹ ਆਉਂਦੀ ਹੈ ਹੈਂ? ਪਤਾ ਨਹੀਂ ਆਉਂਦੀ ਹੋਣੀ, ਕਾਫੀ ਆਉਂਦੀ ਹੋਣੀ, ਕਾਫੀ ਤਾਂ ਆਉਂਦੀ, ਚਾਹ ਆਉਂਦੀ ਹੈ, ਚਾਹ ਦਾ ਨਹੀਂ ਪਤਾ। ਉਹ ਕਹਿੰਦੇ ਹੋਣੇ ਕੀ ਗੱਲ, ਤੁਸੀਂ ਆਪਣੇ ਘਰੇ ਬਣਾ ਨਹੀਂ ਸਕਦੇ, ਤੁਹਾਡੇ ਘਰੇ ਚਾਹ ਪੱਤੀ ਨਹੀਂ ਆ, ਆਪਣੇ ਘਰੇ ਬਣਾਓ, ਇਹ ਸਰਵਿਸ ਸਾਡੇ ਕੋਲੇ ਅਵੇਲੇਬਲ ਨਹੀਂ ਆ। ਓਕੇ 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 ਤੇ ਛੋਟਾ ਜਿਹਾ ਟਰੈਵਲ ਹੋਵੇ, ਜੇ ਟ੍ਰਿਪ ਹੋਵੇ ਛੋਟਾ ਜਿਹਾ, ਉਹ ਜੀ ਥੱਕ ਜਾਂਦਾ ਬੰਦਾ, ਉਹਨੂੰ ਉਰੋਂ ਨੋਨ ਸਟੋਪ ਮਨਾਲੀ ਵਗ ਜਾਓ ਤਾਂ ਵੀ ਉਹਨਾਂ ਹੀ ਥੱਕੂਗਾ ਬੰਦਾ, ਉਰੋਂ ਫਤਿਹਗੜ੍ਹ ਸਾਹਿਬ ਤੱਕ ਆਏ ਆ ਤਾਂ ਵੀ ਉਹਨਾਂ ਹੀ ਥੱਕਿਆ ਬੰਦਾ। ਕਿਉਂਕਿ ਆਪਾਂ ਜਿੱਦਣ ਉਦਣ ਆਇਆ ਅਨੰਦਪੁਰ ਸਾਹਿਬ ਤੋਂ ਆਇਆ, ਨੈਣਾ ਦੇਵੀ ਤੋਂ ਆਇਆ, ਉਸ ਦਿਨ ਉਹ ਨੀ ਹੋਣਾ ਸੀਗਾ, ਮਤਲਬ ਇੰਨਾ ਨੀ ਹੋਣਾ ਸੀਗਾ, ਥੱਕੇ ਪਏ ਤੇਗੇ, ਤੇ ਹੁਣ ਆਇਆ ਆਰਾਮ ਨਾਲ ਦਰਸ਼ਨ ਕਰ ਲੈਣੇ। ਚਲੋ ਜੋਤਾਂ ਨੂੰ ਤੱਕ ਅਨਨੋਨ ਕਾਲ ਆ ਗਈ। ਹਾਂਜੀ ਗੁੱਡ।